Hanji, Saran Sat Sri Akal, and welcome to the channel. ਪਹਿਲਾਂ ਤਾਂ ਮੇਰੀ ਸਿਹਤ ਠੀਕ ਹੈ, ਥੈਂਕ ਯੂ ਫॉर ਯੂਜ਼ ਇਨਕੁਆਇਰਿੰਗ। ਥੈਂਕ ਯੂ ਤੁਸੀਂ ਇੰਨੇ ਮੈਸੇਜ ਭੇਜਿਆ। ਸਿਹਤਾਂ ਠੀਕ ਹੈ ਜੀ, ਵਕੀਲ ਤੁਹਾਡਾ ਘੋੜੇ ਵਰਗਾ ਜਿੱਦਾਂ ਕਹਿੰਦੇ ਹੁੰਦੇ ਆ। ਇਹ ਵੀਡੀਓ ਅੱਜ ਮੈਂ ਤਾਂ ਕਰ ਰਿਹਾ ਬਿਕੋਜ਼ ਤੁਹਾਨੂੰ ਅਪਡੇਟਸ ਦੱਸਣ ਬਾਰੇ ਅਬਾਊਟ ਜੋ ਪੋਸਟ ਸਟੱਡੀ ਵਰਕ ਵੀਜ਼ਾ ਆ, ਉਹਦੇ ਵਿੱਚ ਤੁਹਾਨੂੰ ਸਹੀ ਦੱਸਣ ਬਾਰੇ, ਨਾ ਕਿ ਜੋ ਅਫਵਾਹਾਂ ਹੋ ਰਹੀਆਂ ਆ ਜਾਂ ਜੋ ਵੀ ਕਿਸੇ ਚੀਜ਼ ਦੀ ਤੁਹਾਨੂੰ ਮਿਸਗਾਈਡੈਂਸ ਮਿਲ ਰਹੀ ਆ, ਜਾਂ ਕੋਈ ਇੰਡੀਆ 'ਚ ਬੈਠਾ ਹੋਵੇ ਜਾਂ ਕੋਈ ਇੰਗਲੈਂਡ 'ਚ ਬੈਠਾ ਹੋਵੇ, ਉਹਦੇ ਬਾਰੇ ਤੁਹਾਨੂੰ ਕਲੀਅਰ ਦੱਸਦੇ ਕਿ ਹੋਮ ਆਫਿਸ ਨੇ ਕੀ ਦੱਸਿਆ, ਜਿਨ੍ਹਾਂ ਨੇ ਕਾਨੂੰਨ ਬਣਾਉਣਾ ਆ ਅਤੇ ਉਹਨਾਂ ਨੇ ਕੀ ਦੱਸਿਆ। ਐਕਚੁਅਲੀ ਕਾਨੂੰਨ ਹਾਲੇ ਬਣਨਾ ਆ, ਹਾਲੇ ਤਾਂ ਸਿਰਫ ਅਨਾਊਂਸਮੈਂਟ ਹੋਈ ਆ। ਸੋ ਇਸ ਚੀਜ਼ ਦਾ ਤੁਸੀਂ ਨਜ਼ਰ ਰੱਖੋ। ਯੂ ਹੈਵ ਟੂ ਬੀ ਵੈਰੀ ਕਲੀਅਰ ਔਨ ਇਟ। ਇਟਸ ਜਸਟ ਐਨ ਅਨਾਊਂਸਮੈਂਟ ਯੈਟ। ਦ ਲਾਅ ਹੈਜ਼ ਟੂ ਬੀ ਪਾਸਡ ਐਂਡ ਯੈਟ ਹੈਜ਼ ਟੂ ਬੀ ਇੰਪਲੀਮੈਂਟਡ। It's very important ਕਿ ਤੁਹਾਨੂੰ ਆਹ ਗੱਲ ਦੱਸਦੀ ਹੈ because as you know, UK immigration rules can change like that overnight. They don't really require bills and don't really require acts. A lot of the time people have come here thinking, yeah, the rules are in place, and then the next year or 6 months down they've changed. So ਬਹੁਤ ਲੋਕ ਇੱਥੇ ਅੱਗੇ ਆ ਚੁੱਕੇ ਆ ਇਸ ਭਰਮ ਵਿੱਚ ਕਿ ਰੂਲ ਤਾਂ ਬਹੁਤ ਵਧੀਆ ਅਤੇ ਰਾਤੋਂ ਰਾਤ ਇਹਨਾਂ ਨੇ ਰੂਲ ਬਦਲ ਦਿੱਤੇ, ਅਤੇ ਰੂਲ ਜਦੋਂ ਬਦਲ ਗਏ ਇਮੀਗ੍ਰੇਸ਼ਨ ਦੇ ਅਤੇ ਫਿਰ ਲੋਕਾਂ ਨੂੰ ਬਹੁਤ ਪ੍ਰੋਬਲਮਾਂ ਪਈਆਂ, ਗਾਹਾਂ ਕੋਈ ਫਿਊਚਰ ਨਹੀਂ ਬਣਾ ਸਕੀ। ਇਫ ਯੂ ਲੁਕਿੰਗ ਟੂ ਪਲਾਨ ਅ ਫਿਊਚਰ ਦੈਨ you need to listen to this video. A post-study work visa ਪਹਿਲੇ ਅੱਗੇ ਹੁੰਦਾ ਸੀ, used to be available in the UK. What used to happen is that anybody who used to graduate either at a master's or a graduation level, they used to get a 2-year visa where they could work anywhere in the UK, and from there switching was allowed if they met certain criteria. So ਅੱਗੇ ਇਹ ਹੁੰਦਾ ਸੀ ਜੇ ਤੁਸੀਂ ਇੱਥੇ ਕੋਈ ਨਾ ਕੋਈ ਡਿਗਰੀ ਕਰ ਲਓ ਜਾਂ ਮਾਸਟਰਸ ਕਰ ਲਓ ਤਾਂ ਉਹਦੇ ਉਸ ਤੋਂ ਬਾਅਦ ਤੁਹਾਨੂੰ 2 ਸਾਲ ਦਾ ਵੀਜ਼ਾ ਦਿੰਦੇ ਹੁੰਦੇ ਸੀ ਇਹ ਕੰਮ ਕਰਨ ਲਈ, ਜਿੱਥੇ ਮਰਜ਼ੀ ਕੰਮ ਕਰ ਸਕਦੇ ਆ। ਤਾਂ ਉਸ 2 ਸਾਲ ਤੋਂ ਬਾਅਦ ਜੇ ਤੁਸੀਂ ਵਰਕ ਪਰਮਿਟ ਤੁਹਾਨੂੰ ਕੋਈ ਇੰਪਲੋਇਰ ਕਢਾ ਕੇ ਦਿੰਦਾ ਜਾਂ ਤੁਸੀਂ ਕੁਆਲੀਫਾਈ ਹੁੰਦੇ ਆ, ਤੁਸੀਂ ਸਕੀਮਾਂ ਵਿੱਚ ਕੋਸ਼ਿਸ਼ ਕਰ ਸਕਦੇ ਸਵਿਚ ਕਰਨ ਨੂੰ। ਦ ਰੀ ਅਨਾਊਂਸਮੈਂਟ ਆਫ ਦਿਸ ਸਕੀਮ, ਉਹਦੇ ਵਿੱਚ ਇਹ ਇਹਨਾਂ ਨੇ ਕਿਹਾ ਕਿ ਪੋਸਟ ਸਟੱਡੀ ਵਰਕ ਵਿਲ ਬੀ ਰੀਇੰਟਰੋਡਿਊਸ ਹੋ ਰਿਹਾ ਆ ਬਿਕੋਜ਼ ਕਰੰਟਲੀ ਇਟਸ ਨੋਟ ਇਨ ਪਲੇਸ to anybody who completes their course after summer 2021. So ਜਿਹੜੇ ਲੋਕ 2021 ਤੋਂ ਬਾਅਦ ਗ੍ਰੈਜੂਏਟ ਹੋ ਗਏ ਉਹਨਾਂ ਨੂੰ ਪੋਸਟ ਸਟੱਡੀ ਵਰਕ ਮਿਲ ਜੂਗਾ 2 ਸਾਲ ਲਈ ਕੰਮ ਕਰਨ ਲਈ। ਸੋ ਉਹ ਕੰਮ ਵਿੱਚ ਕੋਈ ਰਿਸਟ੍ਰਿਕਸ਼ਨ ਨਹੀਂ, there's no restrictions as to where you can work, there's no restrictions as to what level of work you can do. ਹਾਂ, there are certain restrictions ਇਹਦੇ ਵਿੱਚ ਕਿ ਜਿਹੜਾ ਇਹ 2 ਸਾਲ ਦਾ ਵੀਜ਼ਾ ਹੈ ਇਹ ਐਕਸਟੈਂਡੇਬਲ ਨਹੀਂ ਹੈਗਾ। ਸੋ ਇਹ ਨਹੀਂ ਕਿ ਤੁਹਾਨੂੰ ਹੋਰ ਮਿਲ ਜੂਗੇ 2 ਸਾਲ ਇਸ ਤੋਂ ਬਾਅਦ। ਇਟਸ ਅ ਵਨ ਆਫ, ਯੂ ਵੋਂਟ ਗੈਟ ਐਨ ਐਕਸਟੈਂਸ਼ਨ ਔਨ ਦਿਸ, ਇਟਸ ਨੋਟ ਐਕਸਟੈਂਡੇਬਲ। ਆਲਸੋ the 2 years that you do on a post-study work won't form as a part of any settlement. So the usual rule is that if you stay 10 years on consecutive visas in the UK, ਜੇ ਤੁਸੀਂ 10 ਸਾਲ ਲਗਾਤਾਰ UK ਦੇ ਵਿੱਚ ਰਹਿ ਰਹੇ ਹੋ ਵੀਜ਼ਿਆਂ 'ਤੇ, ਇਹ ਨਹੀਂ ਇਲੀਗਲ ਪਰ ਵੀਜ਼ਿਆਂ 'ਤੇ, ਤਾਂ ਤੁਹਾਨੂੰ ਇਹ ਇੰਡੈਫੀਨਿਟ ਦੇ ਦਿੰਦੇ ਆ। ਬਟ ਜਿਹੜੇ ਇਹ 2 ਸਾਲ ਪੋਸਟ ਸਟੱਡੀ ਵਰਕ ਦੇ ਵਿੱਚ ਆ ਇਹ ਨਹੀਂ ਗਿਣੇ ਜਾਓਗੇ ਉਹਦੇ ਵਿੱਚ। that doesn't account towards accruement rights. The other thing is on a student visa you can't spend more than 5 years here. So ਉਹ ਵੀ ਨੋਟ ਕਰੋ। ਸੋ ਜਿਹੜੇ ਲੋਕ ਸੋਚਦੇ ਕਿ ਇੱਥੇ ਆ ਕੇ ਅਸੀਂ 10 ਸਾਲ ਕੱਢ ਲਾਂਗੇ or we'll come here and do 10 years, the system is geared towards you so you don't do it that. Even if you do a degree for 3 years or 4 years later and you do a master's which is 1 year and you do a PhD which is another 4 years, you only accrue 8 or 9 years. You don't get the 10 years, and the PSW in between is not going to count for that. So ਇਹਨਾਂ ਨੇ ਸਿਸਟਮ ਹੀ ਇੱਦਾਂ ਬਣਾਈ ਹੈ ਕਿ ਨਾ ਬੰਦਾ 10 ਸਾਲ ਕਰੇ ਨਾ ਪੱਕਾ ਹੋਵੇ ਐਜ਼ ਅ ਸਟੂਡੈਂਟ। ਸੋ ਸਟੂਡੈਂਟਸ ਇੱਥੇ ਬਹੁਤ ਘੱਟ 10 ਸਾਲ ਦੇ ਵਿੱਚ ਪੱਕੇ ਹੋਏ ਆ। ਪੁਰਾਣੇ ਟਾਈਮਾਂ 'ਚ ਹੋ ਜਾਂਦੇ ਸੀਗੇ ਕਿ ਉਹ ਕੋਰਸ ਵਗੈਰਾ ਕਰ ਸਕਦੇ ਸੀਗੇ। ਸਟੂਡੈਂਟਾਂ ਨੂੰ ਆਲਸੋ ਯੂ ਹੈਵ ਟੂ ਲੈਵਲ ਅਪ। ਸੋ ਇਹ ਨਹੀਂ ਤੁਸੀਂ ਇੱਕ ਡਿਗਰੀ 4 ਵਾਰੀ ਕਰ ਲਓ, ਉਹ ਨਹੀਂ ਕੰਮ ਹੋ ਸਕਦਾ। ਯੂ ਹੈਵ ਟੂ ਲੈਵਲ ਅਪ, ਤੁਹਾਨੂੰ ਪਾਸ ਕਰਨਾ ਪੈਂਦਾ, ਲੈਵਲ ਕਰਨਾ ਪੈਂਦਾ। ਆਲਸੋ ਇਹ ਡਿਗਰੀਆਂ ਯੂਨੀਆਂ 'ਚ ਕਰਨੀਆਂ ਪੈਣੀਆਂ ਜਿੱਥੇ ਅਟੈਂਡੈਂਸ ਬਹੁਤ ਜ਼ਰੂਰੀ ਆ। ਜੇ ਤੁਸੀਂ 3-4 ਕਲਾਸਾਂ 'ਤੇ ਨਹੀਂ ਗਏ ਲਗਾਤਾਰ, uni will cancel your visa within a week. That's very important. ਸੋ ਜਿਹੜੇ ਲੋਕ ਸੋਚ ਰਹੇ ਆ ਨਾ ਪੁਰਾਣੀ ਸੋਚ ਦੇ ਨਾਲ ਕਿ ਜੀ ਉੱਥੇ ਜਾਵਾਂਗੇ, ਕਾਲਜ ਨੂੰ ਪੈਸੇ ਪੂਸੇ ਦੇ ਕੇ ਸਾਨੂੰ ਜਾਣ ਦੀ ਲੋੜ ਨਹੀਂ, ਦਿਹਾੜੀਆਂ ਲਾਵਾਂਗੇ, ਇਹ ਸਕੀਮਾਂ ਤੁਹਾਡੇ ਲਈ ਨਹੀਂ ਹੈਗੀਆਂ। You need to look at other countries. Students very rarely get PR in the UK. For that, better options ਉਹ ਹੈਗੇ Canada, right? So ਉਹਦੇ 'ਚ
ਹੁਣ ਓਬਵੀਅਸਲੀ ਮੇਰਾ ਫਾਇਦਾ ਤਾਂ ਹੈ ਨਹੀਂ ਇਹਦੇ 'ਚ ਤੁਹਾਨੂੰ ਦੱਸ ਕੇ। ਮੈਂ ਤਾਂ ਕੈਨੇਡਾ ਦਾ ਕੰਮ ਕਰਦਾ ਨਹੀਂ, ਮੈਂ ਤਾਂ ਇੰਗਲੈਂਡ ਦਾ ਵਕੀਲ ਹਾਂ, ਇੰਗਲੈਂਡ 'ਚ ਬੈਠਾ ਇੱਥੇ ਸਾਊਥ ਹਾਲ ਦੇ ਵਿੱਚ, ਬਰਮਿੰਘਮ ਦੇ ਵਿੱਚ, ਰਾਈਟ। ਸੋ ਉਹਦੇ ਵਿੱਚ ਮੈਂ ਤੁਹਾਨੂੰ ਦੇ ਸਕਦਾ। ਪਰ ਜੇ ਮੈਂ ਸਟੂਡੈਂਟ ਹੋਵਾਂ ਤਾਂ ਮੇਰੇ ਕੋਲ ਚੋਇਸ ਹੋਵੇ, ਦੈਨ ਆਮ ਲੁਕਿੰਗ ਐਟ ਕੈਨੇਡਾ, ਬਿਕੋਜ਼ ਆਲ ਟੈਲ ਯੂ ਵਾਈ। ਉਹਦੇ ਵਿੱਚ ਤੁਸੀਂ ਪੜ੍ਹੋਗੇ ਕੈਨੇਡਾ 'ਚ, ਉਹੀ PSW ਮਿਲ ਜਾਂਦਾ ਯੂ ਗੈਟ ਇਨ ਕੈਨੇਡਾ। Also, you have better options of getting a work permit, a chance of getting work permit. Work permit schemes here are very tough. England is very tough for work permit scheme. You have to show कि तुसी बहुत ज़्यादा highly skilled हैं, कोई कंपनी थानू 30-35 हज़ार पाउंड तो साल तो उत्ते देगी, so क्यों देगी, ਉਹਦੇ थानू कोई ਇੱਥੇ ਦਾ वर्कर क्यों नहीं ਲੱਭ ਸਕਦੇ। Schemes are very tough. In Canada it's a bit more relaxed, you can switch into more options. So Canada ਵਿੱਚ 5-6 ਸਾਲਾਂ ਬਾਅਦ PR ਹੋ ਹੀ ਜਾਂਦੀ ਹੈ, ਇੱਥੇ ਲੋਕਾਂ ਨੂੰ ਤਾਂ ਟਾਈਮ ਲੱਗ ਜਾਂਦਾ। ਇਨਫੈਕਟ ਜਿਹੜੇ ਸਟੂਡੈਂਟ 2009-10 ਵਿੱਚ ਆਏ ਸੀ ਉਹ ਹਲੇ ਕੱਚੇ ਹੀ ਫਿਰੀ ਜਾਂਦੇ ਆ, ਉਹ ਤਾਂ ਜਾਂ ਤਾਂ ਵਿਆਹ ਦੇ ਨਾਲ ਪੱਕੇ ਹੋਏ ਆ ਜੀ, ਜਾਂ ਤਾਂ ਫਿਰ ਨਿਆਣੇ ਨੂਣੇ ਜਮਾ ਕੇ ਤਾਂ 5-7 ਸਾਲਾਂ ਬਾਅਦ ਉਹ ਵੀ ਜਦੋਂ ਨਿਆਣਾ ਹੋ ਗਿਆ ਜਦ ਤੱਕ ਚੋਰੀ ਛੁਪੇ ਰਹੇ ਆ, lot of them, and a lot of went back. So these are the things you need to look out for. ਹਾਂ ਇੱਕ ਚੀਜ਼ ਆ ਕਿ ਜੇ ਤੁਸੀਂ ਇੱਥੇ ਆਉਣਾ ਇੰਗਲੈਂਡ, ਪੈਸੇ ਖਰਚਣੇ ਆ, ਮਤਲਬ ਡਿਗਰੀ ਇਜ਼ ਗੋਨਾ ਕੋਸਟ ਯੂ 13,000 ਪਾਉਂਡ ਤੁਹਾਡਾ ਸਾਲ ਦਾ ਲੱਗ ਜਾਣਾ, ਮਤਲਬ 13-14 ਲੱਖ ਰੁਪਈਆ ਤੁਹਾਡਾ ਸਾਲ ਦਾ ਲੱਗ ਜਾਣਾ। ਸੋ 3 ਸਾਲ ਦੀ ਡਿਗਰੀ ਵੀ ਕਰੋਗੇ ਤੁਸੀਂ, ਤੁਹਾਡਾ 50 ਲੱਖ ਰੁਪਈਆ ਤੁਹਾਡਾ ਲੱਗ ਜਾਣਾ। ਐਂਡ ਵਾਈਲ ਯੂ ਸਟੱਡਿੰਗ ਤੁਸੀਂ ਸਿਰਫ 20 ਘੰਟੇ ਕੰਮ ਕਰ ਸਕਦੇ ਆ। ਹਾਂ ਪੋਸਟ ਸਟੱਡੀ ਵਰਕ ਦੇ ਨਾਲ 2 ਸਾਲ ਨਾਲ ਤੁਸੀਂ ਆਪਣਾ ਕਾਸਟ ਰਿਕਵਰ ਕਰ ਸਕਦੇ ਆ, ਪਰ ਅਲਟੀਮੇਟਲੀ ਤੁਸੀਂ ਇਹ ਦੇਖਣਾ ਕਿ ਕਾਸਟ ਰਿਕਵਰ ਹੋਣ ਨਾਲ ਤੁਸੀਂ ਪੱਕੇ ਹੋਵੋਗੇ ਜਾਂ ਨਹੀਂ। ਜੇ ਉਹੀ ਤੁਸੀਂ 50 ਖਰਚ ਕੇ 50 ਹੀ ਬਣਾਉਣੇ ਆ ਤਾਂ ਤੁਹਾਡਾ ਮੈਥਮੈਟਿਕਲੀ ਇਟਸ ਨੋਟ ਗੋਨਾ ਬੀ ਬੈਨੀਫਿਸ਼ੀਅਲ ਫॉर ਯੂ। Yeah, so if you think, right, I'm going to spend 50 on a degree, and even if you make 40 back, it's still not going to work it out for you. Even if you make 50 back, it's still not going to be beneficial for you, because ultimately that degree hasn't led to you getting PR. So you need to look at your options, ਕਿ ਅਸੀਂ ਕਿੱਥੇ ਸਾਡੀ PR ਹੋਏਗੀ, ਕਿੱਥੇ ਨਹੀਂ। This announcement Home Office ਤੇ ਉਹਨਾਂ ਦੀ Twitter feed ਤੇ ਵੀ ਆ ਚੁੱਕੀ ਹੈ, but actually ਉਹਨਾਂ ਦੀ ਹੋਰ ਕੋਈ ਕਾਨੂੰਨ ਨਹੀਂ ਪਾਸ ਹੋਇਆ। The future for the UK immigration, ਉਹ ਹਲੇ ਇਸ ਵੇਲੇ ਬੜਾ ਡਾਮਾਡੋਲ ਹੈ, because we've got Brexit coming. No one knows what the post-Brexit policy is at the moment. We don't even know if Boris Johnson will be Prime Minister by next month. At election ਵੀ ਹੋਣੀ ਹੈ, we're gearing up for a general election. We don't even know if we're going to exit on a deal or no deal. Everything is ਡਾਮਾਡੋਲ at the moment. So ਕੁਛ ਨਹੀਂ ਪਤਾ ਜੀ ਕਿ ਕਿਹੜੀ ਸਰਕਾਰ ਰਹੇਗੀ। ਤੁਸੀਂ ਦੇਖ ਹੀ ਰਹੇ ਆ within a few months. We've had Theresa May as Prime Minister. We've now got Boris Johnson. We've had Sajid Javid as Home Secretary. We've now got Priti Patel as Home Secretary. In 3 or 4 months' time, the whole situation might change, and all policy is subject to change. So until there is a certain post-Brexit policy and we have a stable government, which at the moment we don't have, har vote the government, it might not be good idea to place your bets on the UK. ਸੋ UK ਦੇ ਵਿੱਚ ਆਪਣਾ ਫਿਊਚਰ ਸੋਚਣਾ, ਜਦ ਤੱਕ ਕੋਈ ਪੱਕੀ ਪਾਲਿਸੀ ਨਹੀਂ ਆਉਂਦੀ, ਕੋਈ ਪੱਕੀ ਗੌਰਮੈਂਟ ਨਹੀਂ ਆਉਂਦੀ, ਜਦ ਤੱਕ ਕੋਈ ਯਕੀਨ ਨਾਲ ਕਹਿ ਨਹੀਂ ਸਕਦਾ ਕਿ ਹਾਂ ਆਹ ਸਾਡੀ ਪਾਲਿਸੀ ਆ, ਅਤੇ ਸ਼ਾਇਦ ਤੁਹਾਡੇ ਫਾਇਦੇ 'ਚ ਨਾ ਹੋਊਗਾ। ਬਟ ਬਾਈ ਓਲ ਮੀਨਸ ਇਹ ਗੁੱਡ ਨਿਊਜ਼ ਆ ਫॉर ਪੀਪਲ ਜਿਹੜੇ ਫਰਜ਼ ਕਰੋ ਇਸ ਸਾਲ ਆਏ ਸਟੱਡੀ ਕਰਨ ਲਈ 2019 ਵਿੱਚ, ਉਹਨਾਂ ਦੀ ਡਿਗਰੀਆਂ 21 ਤੋਂ ਬਾਅਦ ਫਿਨਿਸ਼ ਹੋਣੀਆਂ। ਸੋ ਇਫ ਯੂ ਕਮ ਟੂ ਸਟੱਡੀ ਇਨ 19 ਐਂਡ ਯੂਰ ਡਿਗਰੀ ਫਿਨਿਸ਼ਿਜ਼ ਆਫਟਰ 21, then brilliant, you're going to get a 2-year visa to go and work wherever you want. You can make your money back on it, and you can even try and get a job in a skilled company which can try and apply for a work permit for you. And then if you do 5 years after that on a work permit, you can get your indefinite. So there are options. It's a good thing. ਥੋੜੀ ਨੀਤੀ ਥੋੜੀ ਇਹਨਾਂ ਦੀ ਬਦਲੀ ਹੈ, ਬਟ ਉਹ ਚੀਜ਼ ਨਹੀਂ ਹੋ ਰਹੀ ਕਿ ਹਾਂ ਕਾਲਜਸ ਆਰ ਕਮਿੰਗ ਬੈਕ। ਜਿਹੜੀਆਂ ਡੱਬੇ ਵਾਲੀਆਂ ਫੇਕ ਕਾਲਜਸ ਸੀਗੀਆਂ ਕਿ ਪੈਸੇ ਦਿਓ, ਐਡਮਿਸ਼ਨ ਦਿਓ, ਜਾਣ ਦੀ ਲੋੜ ਨਹੀਂ, ਵੀਜ਼ੇ ਲੱਗ ਜੂਗੇ, ਵੱਧ ਜੂਗੇ, ਦੈਟਸ ਨੋਟ ਕਮਿੰਗ ਬੈਕ। ਸੋ ਉਸ ਭੁਲੇਖੇ 'ਚ ਨਾ ਲਓ। ਖਾਸ ਤੌਰ 'ਤੇ ਜਿਹੜੇ +2 ਵਾਲੇ ਲੋਕ ਸੋਚ ਰਹੇ ਕਿ ਜੀ ਇੱਥੇ ਆਈਏ, ਉਹਦੇ ਵਿੱਚ ਤਾਂ ਫਿਰ ਤੁਹਾਨੂੰ ਪਤਾ ਹੀ ਆ ਇੱਥੇ +2 ਵਾਲੇ ਲੋਕ ਹਲੇ ਰੁਲਦੇ ਹੀ ਇੱਥੇ, ਅਤੇ ਕੱਚੇ ਹੀ ਫਿਰਦੇ ਆ, ਬਹੁਤ ਲੋਕ ਕੱਚੇ ਫਿਰਦੇ ਇੱਥੇ, ਬਹੁਤ ਸਟੂਡੈਂਟ ਕੱਚੇ ਫਿਰ ਰਹੇ ਆ ਇਸ ਵੇਲੇ, ਅਤੇ ਉਹਨਾਂ ਦਾ ਕੋਈ ਜ਼ਰੀਆ ਨਹੀਂ ਬਣ ਰਿਹਾ ਪੱਕੇ ਹੋਣ ਦਾ, ਸਿਵਾਏ ਸ਼ਾਦੀਆਂ ਨਾਲ ਦਾ ਬੱਚੇ ਬਣਾਉਣ ਦਾ। ਅਤੇ ਉਹਦੇ ਵਿੱਚ ਫਿਰ ਤੁਹਾਨੂੰ ਪਤਾ ਹੀ ਹੈ ਕਿ ਰਿਸਕ ਕਿੰਨਾ ਆ, ਕਿ ਆਪ ਵੀ ਕੱਚੇ, ਬੱਚੇ ਵੀ ਕੱਚੇ, ਵਾਈਫਾਂ ਵੀ ਕੱਚੀਆਂ। ਵੈਰਜ਼ ਹੋਰ ਮੁਲਕਾਂ 'ਚ ਜਾ ਕੇ ਤੁਸੀਂ ਘੱਟੋ ਘੱਟ ਇੱਜ਼ਤ ਨਾਲ ਰਹਿ ਸਕਦੇ ਆ, ਤੁਹਾਡੇ ਕੋਲ ਵੀਜ਼ਾ ਹੋਊਗਾ, ਆ ਜਾ ਸਕਦੇ ਆ, ਕੋਈ ਮੰਮੀ ਡੈਡੀ ਬਿਮਾਰ ਹੁੰਦਾ ਜਾ ਸਕਦੇ ਆ। ਇੱਥੇ ਤਾਂ ਬੱਚਿਆਂ ਨੇ ਮਾਪੇ ਦੇ ਦਾਗਾਂ 'ਤੇ ਬਣੀ ਗਏ, ਉਹ ਗੁਆਂਢੀਆਂ ਨਹੀਂ ਲੋਹੇ ਆ ਵਿਚਾਰੇ, ਬਿਕੋਜ਼ ਵੀਜ਼ਾ ਹੀ ਨਹੀਂ। ਸੋ ਨਾ ਕੋਈ ਕੰਮ ਦੀ ਪਰਮਿਸ਼ਨ, ਡਾਕਟਰ ਵੀ ਔਖਾ ਆ,
ਲਾਇਸੈਂਸ ਵੀ ਕੈਂਸਲ ਹੋ ਗਏ। ਥੀਸ ਆਰ ਦ ਥਿੰਗਸ ਯੂ ਹੈਵ ਟੂ ਕੰਸੀਡਰ। ਪਰ ਜੇ ਤੁਸੀਂ ਜੈਨੂਅਨਲੀ ਆ ਕੇ ਪੜ੍ਹਨਾ ਇੱਥੇ ਤਾਂ ਤੁਹਾਡੇ 'ਚ ਹੁਨਰ ਹੈਗਾ ਆ, then yeah, it might work out for you. But I would still place my bets on a country where I can get PR. ਇਸ ਕੰਟਰੀ ਦੇ ਹੱਲੇ ਜੋ ਇਹ ਕਹਿ ਰਹੇ ਆ ਰੂਲਸ ਬਣ ਰਹੇ ਆ, ਹੱਲੇ ਬਾਹਲੀ ਯਕੀਨ ਵਾਲੀ ਗੱਲ ਕਰਨ ਦੀ ਜ਼ਰੂਰਤ ਨਹੀਂ। ਬਿਕੋਜ਼ ਯਕੀਨ ਹੈ ਨਹੀਂ, ਬਿਕੋਜ਼ ਇੱਕ ਤਾਂ ਸੁਦਾ ਝੂਠ ਬੋਲ ਹੋ ਰਿਹਾ ਦੋਨੋਂ ਪਾਰਟੀਆਂ ਵੱਲੋਂ ਕਿ ਜੀ ਇਹ ਹੋ ਜੂ, ਆਹ ਹੋ ਜੂ, ਆਹ ਹੋ ਜੂ, ਇਹਨਾਂ ਦਾ ਝੂਠ ਬਾਰ-ਬਾਰ ਕੱਢਿਆ ਗਿਆ। ਦੂਜੀ ਗੱਲ ਹੈ, ਸਾਨੂੰ ਇਹ ਨਹੀਂ ਪਤਾ ਕਿ ਜੀ ਪ੍ਰਾਈਮ ਮਿਨਿਸਟਰ ਕੌਣ ਰਹੂਗਾ। ਅੱਜ ਜਦ ਦਾ ਬ੍ਰੈਗਜ਼ਿਟ ਹੋਇਆ, ਮੈਂ ਤੀਜਾ ਸਾਡਾ ਪ੍ਰਾਈਮ ਮਿਨਿਸਟਰ ਹੈ। ਸੋ ਦੇਖ ਲਓ 3 ਸਾਲਾਂ 'ਚ 3 ਪ੍ਰਾਈਮ ਮਿਨਿਸਟਰ ਬਦਲੇ ਸਾਡੇ, ਐਂਡ ਕੈਬਨਿਟ ਪਤਾ ਨਹੀਂ ਕਿੰਨੀ ਵਾਰੀ ਬਦਲੀ ਆ। ਐਂਡ ਐਵਰੀ ਟਾਈਮ ਨਵਾਂ ਪ੍ਰਾਈਮ ਮਿਨਿਸਟਰ ਆਉਂਦਾ, ਨਵੀਂ ਨੀਤੀ ਲੈ ਕੇ ਆਉਂਦੇ ਆ। ਸੋ ਦਿਸ ਇਜ਼ ਦ ਵੀਡੀਓ ਫॉर दैट, ਦਿਸ ਇਜ਼ ਦ ਰਿਐਲਿਟੀ। ਬਾਕੀ ਤੁਹਾਨੂੰ ਮੈਂ ਇਹੀ ਕਹਿੰਦਾ ਹੁਣ ਕਿ ਉਹ ਤਾਂ ਤੁਹਾਡੀ ਆਪਣੀ ਮਰਜ਼ੀ, ਤੁਸੀਂ ਬਿਲੀਵ ਕਿਹਨੂੰ ਕਰਨਾ। ਏਜੰਟਾਂ ਨੇ ਤਾਂ ਆਪਣਾ ਤੁਹਾਡਾ ਪ੍ਰੋਡਕਟ ਵੇਚਣਾ, ਉਹਨਾਂ ਨੇ ਤਾਂ ਤੁਹਾਨੂੰ ਇੱਥੇ ਆ ਕੇ ਸੈੱਟ ਦੇਣਾ ਕਿ ਜੀ ਇੰਗਲੈਂਡ 'ਚ ਜਾਓ, ਬਾਕੀ ਤੁਸੀਂ ਜਾਣੋ, ਤੁਹਾਡਾ ਕੰਮ ਜਾਣਾ। ਬਾਅਦ 'ਚ ਜੋ ਏਜੰਟਾਂ ਦਾ ਘਸਮਾਨ ਉਹ ਸਾਡੇ ਵਰਗੇ ਵਕੀਲਾਂ ਨੂੰ ਫਿਰ ਕਲੀਨ ਅਪ ਕਰਨਾ ਪੈਂਦਾ ਕਿ ਜੀ ਉਹਨਾਂ ਨੂੰ ਫਿਰ ਤਾਂ ਹੀ ਤਾਂ ਸ਼ੋਅ ਚੱਲਦਾ ਅਤੇ ਕੱਚਿਆਂ ਦੇ ਫੋਨ ਆਉਂਦੇ। ਤੁਹਾਨੂੰ ਪਤਾ ਹੀ 12 ਸਾਲ ਤੋਂ ਆਉਂਦੇ, ਹਲੇ ਕੱਚੇ ਹੀ ਨਹੀਂ ਮੁੱਕੇ। ਸੋ ਕੱਚੇ ਰਹਿਣਾ ਬੈਟਰ ਹੈ ਕਿ ਤੁਸੀਂ ਵੀਜ਼ੇ ਨਾਲ ਰਹੋ ਅਤੇ ਇੱਜ਼ਤ ਨਾਲ ਰਹੋ। ਘੱਟੋ ਘੱਟ ਆ ਜਾ ਸਕੋਗੇ, ਸਹੂਲਤਾਂ ਹੋ ਗਈਆਂ ਤੁਹਾਡੇ ਕੋਲ, ਸਹੀ ਕੰਮ ਕਰ ਸਕੋਗੇ, ਤੁਹਾਡੀ ਮਿਹਨਤ ਦਾ ਮੁੱਲ ਪਊਗਾ। ਮੇਨ ਚੀਜ਼ ਇਹ ਆ, 4 ਪੈਸੇ ਵੀ ਬਣੋਗੇ, ਕਰੀਅਰ ਵੀ ਬਣੇਗਾ। ਵਿਆਹ ਆਪਣੀ ਮਰਜ਼ੀ ਨਾਲ ਕਰ ਸਕਦੇ, ਇਹ ਨਹੀਂ ਕਿ ਮਜਬੂਰੀ ਕਿੱਥੇ ਤੱਕ ਉੱਥੇ ਤੱਕ ਸਕਦੇ। ਸੋ ਦੈਟਸ ਇਟ, ਦੈਟਸ ਵਾਈ ਆਈ ਥੌਟ ਆਈਡ ਗਿਵ ਦਿਸ ਅਪਡੇਟ ਟੂ ਯੂ। ਐਂਡ ਬਾਕੀ ਨੈਕਸਟ ਵੀਡੀਓ ਵਿੱਚ ਜੇ ਕੋਈ ਅਪਡੇਟ ਹੋਇਆ ਕਾਨੂੰਨ ਵਿੱਚ ਤਾਂ ਮੈਂ ਦੱਸੂਗਾ। ਹਰ ਫਰਾਈਡੇ ਸਾਡਾ ਸ਼ੋਅ ਤਾਂ ਆਉਂਦਾ ਹੀ ਆ, ਮੈਂ ਅਪਲੋਡ ਕਰਦਾ ਹੀ ਹੁੰਦਾ YouTube 'ਤੇ ਐਂਡ ਆਪਣੇ Facebook ਚੈਨਲਸ 'ਤੇ। ਹਰਜਾਪ ਭੰਗਲ ਔਨ MITV ਐਂਡ ਹਰਜਾਪ ਭੰਗਲ ਮੈਂ ਉੱਤੇ ਕਰਦਾ ਹੀ ਹਾਂ। ਮੈਂ Facebook ਪੇਜਿਸ, ਬਾਕੀ YouTube ਚੈਨਲ 'ਤੇ ਹਾਰਜੈਪ ਬੈਂਗੋ, ਉੱਤੇ ਤੁਸੀਂ ਕਰ ਸਕਦੇ ਆ। ਯੂ ਕੈਨ ਡੂ ਦੈਟ। ਬਾਕੀ ਬਰਮਿੰਘਮ ਤੋਂ ਸਾਊਥ ਹਾਲ 'ਚ ਹੁੰਦਾ, ਜਿਨ੍ਹਾਂ ਨੇ ਆ ਕੇ ਮਿਲਣਾ ਦੇ ਕੈਨ ਡੂ ਸੋ ਇਨ ਪਰਸਨ। ਬਟ ਹਾਂਜੀ, ਜਿਹੜੇ ਮੁਲਕ 'ਚ ਜਾਣਾ ਹੁੰਦਾ ਨਾ, ਉੱਥੇ ਮੁਲਕ ਦੀ ਪਹਿਲਾਂ ਬੰਦੇ ਜਿਹੜੇ ਗਏ ਹੁੰਦੇ ਆ, ਉਹਨਾਂ ਦੀ ਸਲਾਹ ਲੈਣਾ ਹੀ ਕਾਫੀ ਜ਼ਰੂਰੀ ਹੁੰਦੀ ਹੈ। ਇੱਕ ਕਹਾਵਤ ਹੈ ਗੁਰਿਆਂ ਦੀ, when you're going on an adventure or traveling, don't take the advice of anyone who hasn't even left their home. So ਜਦੋਂ ਵੀ ਤੁਸੀਂ ਕਿਸੇ ਯਾਤਰਾ 'ਤੇ ਜਾਣਾ ਹੈ, ਪ੍ਰਦੇਸ਼ ਜਾਣਾ, ਉਸ ਬੰਦੇ ਦੀ ਸਲਾਹ ਨਾ ਲਿਓ ਜਿਹੜਾ ਖੁਦ ਆਪਣੇ ਘਰ 'ਚੋਂ ਨਾ ਗਿਆ ਹੋਵੇ, ਨਿਕਲਿਆ ਹੋਵੇ। ਹਾਂਜੀ, ਬਾਕੀ ਇੱਥੇ ਜੋ ਤੁਸੀਂ ਕੱਚਿਆਂ ਦੀ ਗੱਲਾਂ ਚਾਹੋਗੇ, ਕੱਚੇ ਇੱਕ ਦੂਜੇ ਨੂੰ ਥੋੜ੍ਹਾ ਮਿਸਗਾਈਡ ਕਰ ਰਹੇ ਆ। ਪੰਜਾਬੀ 'ਚ ਕਹਾਵਤ ਹੁੰਦੀ ਹੈ ਕਿ ਕਾਣਾ ਅੰਨੇ ਨੂੰ ਖਿੱਚੀ ਫਿਰਦਾ, ਅੰਨਾ ਕਾਣੇ ਨੂੰ ਖਿੱਚੀ ਫਿਰਦਾ। ਉਹ ਕੰਮ ਹੈ ਇੱਥੇ। ਜਿਨ੍ਹਾਂ ਦੇ ਆਪ ਵੀਜ਼ੇ ਨਹੀਂ ਲੱਗੇ ਜੀ, ਉਹ ਦੂਜਿਆਂ ਨੂੰ ਸਲਾਹਾਂ ਦੇਈ ਜਾਂਦੇ ਆ ਕਿ ਜੀ ਇੱਦਾਂ ਕਰ ਲਾ, ਇੱਦਾਂ ਕਰ ਲਾ। ਉਹ ਅਗਲਾ ਕਹਿੰਦਾ ਪਹਿਲਾਂ ਆਪਣਾ ਤਾਂ ਲਵਾ ਲਾ, ਉਹ ਬਸ ਮੇਰਾ ਲੱਗ ਜਾਣਾ ਜੀ, ਲੱਗ ਜਾਣਾ। ਇਹ ਲੱਗਦੇ ਨੂੰ ਜੀ 10-12 ਸਾਲ ਨਿਕਲ ਗਏ ਲੋਕਾਂ ਦੇ, 18-18 ਸਾਲ ਵਾਲੇ ਬੈਠੇ ਹਲੇ। ਸੋ ਆਪਣਾ ਫਿਊਚਰ ਬੜਾ ਖਿਆਲ ਨਾਲ ਸੋਚੋ, ਸਪੈਸ਼ਲੀ ਇਫ ਯੂ ਆਰ ਟੈਲੈਂਟਡ ਐਂਡ ਯੂ ਹੈਵ ਪੋਟੈਂਸ਼ੀਅਲ ਟੂ ਹੈਵ ਅ ਗੁੱਡ ਐਜੂਕੇਸ਼ਨ। ਦੈਨ ਤੁਹਾਨੂੰ ਇੱਥੇ ਕੱਚੇ ਰਹਿਣ ਦੀ ਜ਼ਰੂਰਤ ਨਹੀਂ, ਤੁਹਾਨੂੰ ਇੱਥੇ ਫਸਣ ਦੀ ਲੋੜ ਨਹੀਂ, ਤੁਹਾਨੂੰ ਇਹ ਵਿਆਹਾਂ ਦੇ ਚੱਕਰ 'ਚ ਫਸਣ ਦੀ ਲੋੜ ਨਹੀਂ, ਤੁਹਾਨੂੰ ਇਹ ਗਲਤ ਚੀਜ਼ਾਂ ਦੇ ਚੱਕਰ 'ਚ ਫਸਣ ਦੀ ਲੋੜ ਨਹੀਂ। ਜੇ ਤੁਹਾਡੇ 'ਚ ਟੈਲੈਂਟ ਹੈ, ਤੁਸੀਂ ਪੜ੍ਹੇ ਹੋ, ਤੁਸੀਂ ਬਾਹਰ ਕਿਤੇ ਨਾ ਕਿਤੇ ਸੈੱਟ ਹੋ ਹੀ ਜਾਣਾ ਆਪਣੇ ਟੈਲੈਂਟ ਦੇ ਬੇਸ 'ਤੇ। ਕਿਸੇ ਨੇ ਤੁਹਾਨੂੰ ਜੋਬ ਦੇ ਹੀ ਦੇਣੀ ਆ। ਹਾਂ, ਜੇ ਕੰਮ ਕਰਨਾ, ਕੰਮ ਤਾਂ ਦੁਬਈ ਵੀ ਮਿਲ ਜਾਂਦਾ। ਸੋ ਬਾਕੀ ਤੁਹਾਡੇ ਹੁਨਰ ਦੇ ਉੱਤੇ ਆ। ਹਾਂ, ਪ੍ਰੋਬਲਮ ਉੱਥੇ ਆਉਂਦੀ ਹੈ ਜਿਹੜੇ ਬੰਦੇ 'ਚ ਹੁਨਰ ਨਾ ਹੋਵੇ, ਟੈਲੈਂਟ ਨਾ ਹੋਵੇ, ਤਾਂ ਫਿਰ ਉਹ ਆਉਂਦਾ, ਤਾਂ ਫਿਰ ਉਹ ਪਤਾ ਲੱਗਦਾ ਯਾਰ ਇੱਥੇ ਤਾਂ ਮੇਰੇ ਸਟਾਈਲ ਦਾ ਕੋਈ ਹੈ ਹੀ ਨਹੀਂ। So that's all I wanted to say. That's all. Hopefully I cleared it up on a post-study work visa. Jo bhi hega, that's the announcement as of today. So today is the 7th of October. Baki je kuch update hogi, I will definitely let you know. Thank you very much.